हेलो जी, सत श्री अकाल जी सारिआं नूं। आई होप कि तुसीं सारे ठीक ठाक होवोंगे। बासी ब्लॉग चैनल नूं तुसीं बहुत ज़्यादा प्यार दे रहे हो, इस करके तुहाडा बहुत बहुत धन्नवाद। साडे सोहणे सोहणे कमेंट पढ़दा, बहुत वधिया लगदा। ते अज्ज साडी छुट्टी सी ते मैं आया सी अवैरो, ते थोड़ा जिहा घूमण, मैं कहा चलो अज्ज आउटिंग हो जाए, क्योंकि अज्ज सनी डे है, बहुत वधिया दिन है अज्ज। नहीं तां कुछ टाइम पहलां काफ़ी बारिश होई जा रही थी, मतलब दो तीन हफ्ते बारिश ही बारिश सी। तो मैं अज सोचा कि चलो अज अवैरो घूमे जाए, साड़ी होलीडे भी सी। तो दूजी गल, थोड़ी जी एक अपडेट ये भी है कि जिहड़ी ईमेल की अपडेट है पुर्तगाल की, कोई भाई भैन अपने होणगे पुर्तगाल दे विच, तां वैसे तो उन्होंने पता होगा ही, बट फिर भी कई होणगे जिन्होंने नहीं पता होगा। तो 9 मई 2022 की ईमेल अपडेट है लास्ट। तो वाहिगुरू करे सब दी ईमेल्स जल्दी आउण, सारे अपने अपने घरों नूं जाण, मिलन अपने भाई भैन, वाइफ, बच्चों, परिवार नूं, सब नूं मिलन जाके, ते कि सारे जाणियां नूं ईमेल दा वेट हैगा आ, सारे अपने अपनी ईमेल्स दा वेट कर रहे ने। तो उम्मीद करदा कि जल्द तो जल्द सब नूं ईमेल्स मिलनगियां, होप है। बाकी देखते हैं जी की बनता, वाहेगुरू मेहर करे। और तुसी दसो जी, सारे ठीक ठाक हो? सारे कमेंट करके दस्यो तुसी सारे किदां हो। ते चलो ठीक है जी, सत श्री अकाल जी सारिआं नूं मेरे वल्लों। ते बलिंदर सिंह जी नूं तुसी मिल ही लए ने, बलिंदर सिंह सानूं बहुत याद करदे पए ने, इमिग्रेशन वालिआं ने उहनां नूं साडी कोई याद नहीं आउंदी, उहनां नूं साडा कोई ध्यान नहीं हैगा, हैना वी आपां फैमिली नूं छेती छेती इकट्ठियां कर दईए। ते आ देखो जी साडी टिंडी, हेलो पते, स्कूल तो आ गए, आने सारी साइकिल फड़ ली, पानी भी नहीं पीता। सत श्री अकाल बोल दो सब जनू, रुक जाओ भाई साहब, रुक जाओ जी। हाँ जी हूँ बोलो, ब्लॉग भी तुसी शुरू करो, नहीं। हाँ जी सारे कहते कहते फतेह तो करा करो, फतेह बहुत क्यूट है ना, मेरा पुत बहुत छोना है। चलो आ देखो जी, तुसी सारे कहते फतेह तो ब्लॉग शुरू कराओ, तो फतेह का तो नखरा नहीं मान यार, फतेह फतेह की आकड़ नहीं मान कर दो, एक मिनट बस कर दो। हेलो गाइस, वेलकम टू नोर ब्लॉग चैनल, सब्सक्राइब करो, शेयर करो, लाइक करो, कमेंट बॉक्स। फतेह ने तो अपना एको डायलॉग है वही रखिया, तो मौसम देखो की कर रहा है, नाल मीह कणियां पै रही ने, तो नाल धूप निकली हुई है। तो एक दीदी ने ना मैनू कमेंट किया, पता नहीं मेरी दो तीन दिन पहला वाली वीडियो है, तो गल सही है, कहिंदे कि दीदी लोगों की परवाह ना करा करो, लोग तो रब नूं नहीं बख्शते हैगे, तो गल भी सही है, लोग तो यार रब नूं नहीं बख्शते हैगे, आपां तो फिर बंदे हैं, है ना, तो लोगों का तो काम ही बोलना है, जे आपां इन्हां दा सोचण लग गए तो फिर तो मतलब बहुत औखा हो जाना, जिंदगी कटनी बहुत मुश्किल हो जानी है। सो डोंट केयर अबाउट द पीपल, सो लोगों की परवाह ना करया करो, अपनी जिंदगी जिया करो, ठीक है। बच्चे बैठ गए ने अपना, आंदे ही अपना एंटरटेनमेंट करने वास्ते, तो मैं आ गई किचन दुध गर्म करने लिए, उन्होंने पहला मैं उन्होंने दुध गर्म किया, अपनी चाह मैं बाद में बनावांगी, पहला जो सारा काम पे वो आप खत्म करके फिर आप आराम दे नाल बैठ के चाह पीवांगे, पहला आप बच्चों को दुध दे दिए। अज उन्होंने छुट्टी थोड़ी जी लेट हुई है, 15-20 मिनट लेट आया, नहीं तो मेरे को पहले होंगे, चलो वधिया होया एक पास, क्योंकि अमन होरी घर नहीं है, फिर मैंने टेंशन सी कि बच्चों ने मेरे तो पहला आ जाना है, बट मैं पहला आ गई, बच्चे अज लेट आए हैं। तो चेको जी दुद्धू गाछी, चेको जी दुद्धू गाछी, आ वाला ताडा इधर वाला ठंडा कहे ज्यादा, ध्यान ना आ भी ले लो, चको परनीत तुसी भी ते अपना ना साडा नमकीन हा खत्म होने वाला भी हो गया, तो ये सच मैं तुम दसना भूल गई, मैं ये लास्ट से ना सारा कुछ ऐड किया, काला नमक भी ऐड किया, थोड़ी काली मिर्च ऐड की सी, तो अपना सिंपल जो नमक हों भी अपने ऐड किया, खट्टा मिठा मैं ता नहीं, क्योंकि मिठा थोड़ा ज़्यादा यह खा के राजी नहीं है बच्चे, सो मैं फिर मिठा ये कुछ ऐड नहीं करा है, तो आप नैक्सट टाइम बनावे तो होर ट्राई करांगे। ਕਿਹੜਾ ਨਮਕੀਨ? ਆਲੂ ਭੁਜੀਆ। ਆਲੂ ਭੁਜੀਆ ਬਣਾ ਲਈਏ, ਆਲੂ ਭੁਜੀਆ ਬਣਾ ਲਾਂਗੇ, ਦੇਖਾਂਗੇ ਆਲੂ ਭੁਜੀਆ ਕਿੱਦਾਂ ਬਣਦਾ,
ਫਿਰ ਆਪਾਂ ਆਲੂ ਭੁਜੀਆ ਲਓ ਜੀ ਹੁਣ ਸਾਡੇ ਫਤਿਹ ਦੀ ਡਿਮਾਂਡ ਆ ਗਈ ਕਿ ਆਲੂ ਭੁਜੀਆ ਫ੍ਰੈਂਚ ਫ੍ਰੀਜ਼ ਵੀ ਬਣਾ ਸਕਦੇ ਆ ਅੰਮਾ ਕੀ ਫ੍ਰੈਂਚ ਫ੍ਰੀਜ਼ ਬਣਾ ਸਕਦੇ ਆ ਨੋ ਜੀ ਸ਼ੂ ਕਰ ਲਓ ਦੱਸੋ ਕਿਵੇਂ ਹਾਂਜੀ ਇੱਕ ਉਹ ਡੰਡੀਆਂ ਕੱਟ ਲਾਂਗੇ ਹੈਨਾ ਉਹਨੂੰ ਵਿੱਚ ਪਾ ਦਾਂਗੇ ਉਹ ਤਲ ਜਾਣਗੇ ਫਿਰ ਉਹਦੇ ਤੇ ਟਮਾਟਰ ਨਮਕ ਪਾਵਾਂਗੇ ਬਣ ਲੂਗਾ ਠੀਕ ਆ ਤੁਸੀਂ ਹੁਣ ਸਾਰਾ ਫਿਨਿਸ਼ ਕਰਨਾ ਠੀਕ ਹੈ ਪਨੀਤ ਤੁਸੀਂ ਵੀ ਤੇ ਫਿਨਿਸ਼ ਕਰਕੇ ਤੇ ਜੇ ਬਹੁਤ ਬੈਟਰ ਹੋਊਗਾ ਤੁਸੀਂ ਅਗਰ ਸੋ ਜਾਓਗੇ ਤੇ ਠੀਕ ਹੈ ਫਤਿਹ ਤੁਸੀਂ ਵੀ ਸੋ ਜਾਓ ਓਕੇ ਤੇ ਇੱਕ ਨਾ ਮੈਂ ਯਾਰ ਹੁਣੇ ਹੁਣੇ ਮੈਂ ਅਮਨ ਦੀ ਰੀਲ ਵੇਖ ਲਈ ਜਿਹੜਾ ਉਹ ਸਾਗਰ ਦੀ ਵਹੁਟੀ ਵਾਲਾ ਸਾਗਰ ਦੀ ਵਹੁਟੀ ਨੇ ਅੱਡ ਸਾਰਿਆਂ ਦਾ ਜੀਣਾ ਹਰਾਮ ਕੀਤਾ ਹੋਇਆ ਮੈਂ ਕਹਿੰਦੀ ਇੰਸਟਾ ਜਦੋਂ ਖੋਲੋ ਉਦੋਂ ਹੀ ਸਾਗਰ ਦੀ ਵਹੁਟੀ ਜਦੋਂ ਇੰਸਟਾ ਖੋਲੋ ਉਦੋਂ ਸਾਗਰ ਦੀ ਵਹੁਟੀ ਤੇ ਮੈਨੂੰ ਸੱਚੀ ਇੰਨੀ ਹਾਸੀ ਆਉਂਦੀ ਹੈ ਨਾ ਸਾਰੇ ਜਿਹੜੇ ਨਾ ਮੈਂ ਸਪੈਸ਼ਲ ਮਤਲਬ ਯੂਟਿਊਬ ਤੇ ਵੀ ਗਾਣਾ ਸਰਚ ਕਰਕੇ ਵੇਖਿਆ ਕਿ ਮੈਂ ਯਾਰ ਵੇਖੀ ਵੀ ਕੌਣ ਸਾਗਰ ਦੀ ਵਹੁਟੀ ਹੈ ਤੇ ਸਾਗਰ ਦੀ ਵਹੁਟੀ ਨੇ ਡਰਾਈਵਰੀ ਕੀ ਸਿੱਖ ਲਈ ਤੇ ਬਾਕੀ ਸਾਰਿਆਂ ਨੂੰ ਪਿੱਛੇ ਵਿਚਾਰੀਆਂ ਨੂੰ ਟੈਨਸ਼ਨ ਪੈ ਗਈ ਪਰ ਸਾਨੂੰ ਵੀ ਡਰਾਈਵਰੀ ਸਿਖਾਓ ਵੈਸੇ ਮੈਂ ਹਿਸਾਬ ਲਾਇਆ ਇੰਸਟਾ ਤੇ ਜਿਹੜਾ ਗਾਣਾ ਆ ਜਾਂਦਾ ਨਾ ਇੱਕ ਵਾਰੀ ਉਹਦੀ ਚੰਗੀ ਰੇਲ ਬਣਾਉਂਦੇ ਸਾਰੇ ਜਾਣੇ ਮਤਲਬ ਉਹਦੇ ਤੇ ਪਾ ਪਾ ਕਰੀ ਨਾ ਇੱਕੋ ਹੀ ਗਾਣਾ ਬਾਰ ਬਾਰ ਚੱਲੀ ਜਾਂਦਾ ਆ ਤੇ ਚਲੋ ਛੱਡੋ ਮੈਂ ਨਾ ਤੁਹਾਨੂੰ ਦੱਸਦੀ ਹਾਂ ਕੱਲ੍ਹ ਮੈਂ ਬਲਿੰਦਰ ਘੁੰਮਣ ਗਏ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਤੁਸੀਂ ਬਲਿੰਦਰ ਐਂ ਕਰਿਓ ਤੁਸੀਂ ਵਲੌਗ ਬਣਾ ਕੇ ਮੈਨੂੰ ਭੇਜਿਓ ਕਹਿੰਦੇ ਵੀ ਮੈਂ ਇਕੱਲਾ ਜਾਣਾ ਹਨਾ ਕੀ ਹੁੰਦਾ ਜੀ ਦੋ ਜਣੇ ਬੰਦੇ ਹੋਣ ਕੋਈ ਬੰਦਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦਾ ਹੈ ਤੇ ਵਲੌਗ ਬਣਾਵੇ ਤੇ ਕਹਿੰਦੇ ਵੀ ਮੈਂ ਇਕੱਲਾ ਜਾਣਾ ਕੀ ਵਲੌਗ ਬਣਾਵਾਂਗਾ ਹਨਾ ਚਲੋ ਉਹਨਾਂ ਨੇ ਕਰ ਕਰਾ ਕੇ ਮਾਸਾ ਹੀ 2-3 ਮਿੰਟ ਦਾ ਭੇਜਿਆ ਮੈਂ ਚਲੋ ਸਾਰੇ ਜਣੇ ਪੁੱਛਦੇ ਵੀ ਸੀਗੇ ਕਿ ਤੁਸੀਂ ਕਦੋਂ ਜਾਣਾ ਤੁਸੀਂ ਕਦੋਂ ਜਾਣਾ ਮੈਂ ਨਾਲ ਤੁਸੀਂ ਥੋੜਾ ਬਹੁਤਾ ਦੱਸ ਦਿਓ ਤੇ ਉਹ ਤੁਹਾਨੂੰ ਉਹਨਾਂ ਨੇ ਦੱਸ ਹੀ ਦਿੱਤਾ ਅਜੇ ਹੈਗਾ ਟਾਈਮ ਲੱਗੂਗਾ ਇੰਨੀ ਛੇਤੀ ਅਸੀਂ ਨਹੀਂ ਜਾਣਾ ਹੈਗਾ ਤੇ ਬਾਕੀ ਇੱਕ ਤੁਹਾਨੂੰ ਮੈਂ ਦੱਸਦੀ ਹਾਂ ਹੋਰ ਹਾਸੇ ਵਾਲੀ ਗੱਲ ਮੈਂ ਪਹਿਲਾਂ ਬਹਿ ਜਾਂ ਉੱਥੇ ਜਾ ਕੇ ਮੈਂ ਨਾਲ ਚਾਹ ਦਾ ਕੱਪ ਫੜ ਲਾਂ ਆਪਣਾ ਤੇ ਗੱਲ ਮੈਂ ਇਹ ਕਹਿ ਰਹੀ ਸੀਗੀ ਮੈਨੂੰ ਇਹ ਕਿਤੇ ਮੈਨੂੰ ਯਾਦ ਹੀ ਨਾ ਭੁੱਲ ਜੇ ਤੇ ਮੈਂ ਐਂ ਕਹਿ ਰਹੀ ਸੀਗੀ ਯਾਰ ਮੈਨੂੰ ਇੰਨੀ ਹਾਸੀ ਆਉਂਦੀ ਹੈ ਕਿ ਪਤਾ ਨਹੀਂ ਮਤਲਬ ਲੋਕਾਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਸਾਰੇ ਕਹਿੰਦੇ ਇਹਨਾਂ ਦਾ ਨਾ ਸਾਰਾ ਪਰਿਵਾਰ ਕਹਿੰਦੇ ਇਹਨਾਂ ਦਾ ਬਾਹਰ ਚੱਲਿਆ ਉੱਧਰ ਬੰਦਾ ਕੋਈ ਉਹ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ ਉਹ ਬੰਦਾ ਮਨਪ੍ਰੀਤ ਦੂਰ ਮੇਰੇ ਨਾਲ ਖੜ ਕੇ ਗੱਲਾਂ ਕਰ ਰਹੀ ਹੈ ਤੇ ਕਹਿੰਦੇ ਨਾ ਇਹਨਾਂ ਦਾ ਸਾਰਾ ਪਰਿਵਾਰ ਇਹ ਬਾਹਰ ਚੱਲਿਆ ਇਹਨਾਂ ਦਾ ਆ ਗਿਆ ਕੈਨੇਡਾ ਦਾ ਵੀਜ਼ਾ ਮੈਨੂੰ ਤਾਂ ਨਾ ਹਾਸੀ ਸਮਝ ਇਹ ਨਹੀਂ ਆਉਂਦੀ ਹੈਗੀ ਵੀ ਸਾਨੂੰ ਪਤਾ ਨਹੀਂ ਹੈਗਾ ਅਸੀਂ ਆਪਦੇ ਘਰੇ ਬੈਠੇ ਹਾਂ ਆਰਾਮ ਨਾਲ ਨਾਲੇ ਬੰਦਾ ਪੁੱਛੇ ਵੀ ਗਾਂ ਕਿਤੇ ਕੈਨੇਡਾ ਅੰਬੈਸੀ ਵਾਲੇ ਸਾਡੇ ਘਰੇ ਹੀ ਆ ਕੇ ਬੈਠੇ ਨੇ ਵੀ ਆ ਜਾਓ ਪਹਿਲਾਂ ਬਾਸੀ ਫੈਮਲੀ ਨੂੰ ਤੇ ਵੀਜ਼ਾ ਦਈਏ ਹਾਂ ਵੀ ਬਾਕੀ ਦੁਨੀਆ ਦਾ ਕੋਈ ਚੱਕਰ ਨਹੀਂ ਉਹ ਜਦੋਂ ਮਰਜ਼ੀ ਜਾਵੇ ਅਸੀਂ ਤਾਂ ਜਾਣਾ ਹੀ ਬਾਹਰ ਆ ਗਿਆ ਸਾਨੂੰ ਜਹਾਜ਼ ਲੈਣਾ ਅਸੀਂ ਆਪ ਹੀ ਕੈਂਸਲ ਕਰਤਾ ਵੀ ਨਹੀਂ ਵੀ ਅਸੀਂ ਅਜੇ ਜਾਣਾ ਨਹੀਂ ਹੈਗਾ ਕਿਉਂਕਿ ਅਸੀਂ ਸਾਰੇ ਜਿੰਨੇ ਵੀ ਜਿਨ੍ਹਾਂ ਨੂੰ ਟੈਨਸ਼ਨ ਹੋਈ ਪਈ ਨਾ ਵੀ ਸਾਰਿਆਂ ਨੇ ਬਾਹਰ ਤੁਰ ਜਾਣਾ ਉਹਨੇ ਸਾਰਿਆਂ ਨੂੰ ਮਿਲ ਕੇ ਸਾਰਿਆਂ ਦੇ ਭੁਲੇਖੇ ਦੂਰ ਕਰਕੇ ਤੇ ਫਿਰ ਜਾਣਾ ਤੇ ਭਰਾ ਅਸੀਂ ਕਿਤੇ ਨਹੀਂ ਚੱਲੇ ਹੈਗੇ ਇੱਥੇ ਬੈਠੇ ਹਾਂ ਘਰੇ ਅਸੀਂ ਕਿੱਥੇ ਜਾਣਾ ਯਾਰ ਨਾਲੇ ਜਦੋਂ ਵੀ ਗਏ ਨਾ ਸਾਰਿਆਂ ਨੂੰ ਦੱਸ ਕੇ ਜਾਵਾਂਗੇ ਮਿਲ ਕੇ ਜਾਵਾਂਗੇ ਐਂ ਅਸੀਂ ਚੋਰੀ ਛਿੱਪੇ ਥੋੜ੍ਹੀ ਕਰਨਾ ਅਸੀਂ ਕੋਈ ਗਾਂਢ ਕਰਕੇ ਚੱਲੇ ਹਾਂ ਵੀ ਜਿਹੜਾ ਕਿਤੇ ਅਸੀਂ ਇੱਦਾਂ ਚੋਰੀ ਛਿੱਪੇ ਨਿਕਲ ਜਾਵਾਂਗੇ ਮਿਲਦੇ ਹਾਂ ਤਾਂ ਮਤਲਬ ਆਪਣੀ ਟੈਨਸ਼ਨ ਨਹੀਂ ਹੈਗੀ ਦੂਜਿਆਂ ਦੀ ਟੈਨਸ਼ਨ ਵੀ ਫਲਾਣੇ ਨੇ ਕਿੱਥੇ ਜਾਣਾ ਕੀ ਕਰਨਾ ਸੱਚੀ ਯਾਰ ਆ ਗਿਆ ਸਾਡਾ ਬੰਦਾ ਸਾਈਕਲ ਪਾ ਤੀ ਇੱਥੇ ਲੰਮੇ ਤੇ ਲਿਆਓ ਜੀ ਸਾਈਕਲ ਦੀ ਚੈਨ ਪਾ ਕੇ ਦਈਏ ਹਾਂਜੀ ਕੋਈ ਨਾ ਕੋਈ ਰੋਜ਼ ਪੰਮ ਕੋਈ ਨਾ ਕੋਈ ਰੋਜ਼ ਪੰਮ ਰੈਡੀ ਹੁੰਦਾ ਆ ਹੈ ਫਤਿਹ ਪਹਿਲਾਂ ਇੱਕ ਸੌਂਗ ਸੁਣਾਓ ਫਿਰ ਮੈਂ ਚੈਨ ਹੁਣੇ ਪਾ ਕੇ ਦਿੰਦਾ 2 ਮਿੰਟਾਂ 'ਚ ਚਲੋ ਫਿਰ ਇੱਕ ਸੌਂਗ ਹੋ ਜੇ ਅੱਜ ਕੋਈ ਵੀ ਯਾਰ ਕਿਉਂ ਨਹੀਂ ਆਉਂਦਾ ਉਹ ਜਿਹੜਾ ਮਾਮੂ ਨੇ ਗਾਣਾ ਲਾਇਆ ਸੀ ਪਹਾੜਾਂ ਜਿੱਡੇ ਦਿਲ ਰੱਖਿਆ ਹੈ ਫਤਿਹ ਉਹ ਫਤਿਹ ਤੁਹਾਨੂੰ ਆਪਣੀ ਲੱਗੀ ਤੁਹਾਨੂੰ ਆਪਣੀ ਲੱਗੀ ਤੇ ਮੇਰੀ ਚੈਨ ਨਹੀਂ ਪੈਣ ਦਈ ਹੈ ਉਹ ਫਤਿਹ ਮੈਂ ਪਾ ਕੇ ਦਿੰਦਾ ਮੇਰੇ ਪੁੱਤ ਨੂੰ ਚੈਨ ਤੇ ਪਹਿਲਾਂ ਮੈਨੂੰ ਐਂ ਦੱਸੋ ਅੱਜ ਖਾਣਾ ਕੀ ਹੈ ਸਿੱਧਾ ਹੀ ਸ਼ਾਹੀ ਪਨੀਰ ਮੂੰਹ ਤੇਰਾ ਸ਼ਾਹੀ ਪਨੀਰ ਖਾਣ ਵਾਲਾ ਫਤਿਹ ਕਹਿੰਦਾ ਸ਼ਾਹੀ ਪਨੀਰ ਖਾਣਾ ਆ ਤੇ ਸ਼ਾਹੀ ਪਨੀਰ ਤਾਂ ਨਹੀਂ ਬਣਾਉਣਾ ਅੱਜ ਅਸੀਂ ਬਣਾਉਣੀ ਹੈ ਕੜੀ ਨਾਲ ਅਸੀਂ ਬਣਾਵਾਂਗੇ ਰਾਈਸ ਤੇ ਵਲੌਗ ਵੀ ਸਾਡਾ ਨਹੀਂ ਹੋਣਾ ਇੰਨਾ ਲੰਬਾ ਕਿਉਂਕਿ ਅਸੀਂ ਬਹੁਤ ਬਿਜੀ ਬੰਦੇ ਆ ਬਹੁਤ ਭੰਮ ਕਰਨੇ ਨੇ ਹਾਂ ਸਾਰੇ ਐਂਡ ਕਾਲੇ ਹੋ ਗਏ ਚਲੋ ਕੋਈ ਗੱਲ ਨਹੀਂ ਅੱਛਾ ਪਹਿਲਾਂ ਤੁਸੀਂ ਐ ਕਰੋ ਵਲੌਗ ਦਾ ਫਿਰ ਐਂਡ ਉਂਡ ਕਰ ਦਿਓ ਫਿਰ ਮੈਂ ਤੁਹਾਨੂੰ ਚੈਨ ਪਾ ਦੇਣਾ ਔਰ ਪਿਆਰ ਦੇ ਨਾਲ ਇੱਡੀ ਛੇਤੀ ਕੁਛ ਵੀ ਨਹੀਂ ਕਿਹਾ ਉਹਨਾਂ ਨੂੰ ਕੋਈ ਕਮੈਂਟ ਬਾਕਸ ਨਹੀਂ ਕਿਹਾ ਕੋਈ ਵੀਡੀਓ ਨੂੰ ਲਾਈਕ ਨਹੀਂ ਕਿਹਾ ਕੋਈ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਿਹਾ ਆ ਦੇਖ ਲਓ ਬਈ ਜਿਹੜੇ ਫਤਿਹ ਦੀ ਫੈਨ ਫੋਲੋਇੰਗ ਹੈ ਇੱਦਾਂ ਨਖਰੇ ਕਰਦਾ ਜੀ ਫਤਿਹ
ਹੁਣ ਮੈਨੂੰ ਦੇਖ ਰਿਹਾ ਆ। ਤੇ ਚਲੋ ਜੀ ਕੋਈ ਗੱਲ ਨਹੀਂ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਤੇ ਅਮਨ ਹੁਰੀ ਆਉਣ ਵਾਲੇ ਨੇ, ਤੇ ਹੁਣ ਆਪਾਂ ਕਰਦੇ ਹਾਂ ਡਿਨਰ ਦੀ ਤਿਆਰੀ। ਬਾਕੀ ਸਾਰੇ ਆਪਣੇ ਕੰਮ ਹੋ ਚੁੱਕੇ ਆ, ਤੇ ਆਪਾਂ ਇੱਥੇ ਹੀ ਬਹਿ ਕੇ ਅੱਜ ਤੁਹਾਡੇ ਨਾਲ ਗੱਲਾਂ ਗੁੱਲਾਂ ਜਿਹੀਆਂ ਮਾਰ ਛੱਡੀਆਂ ਨੇ। ਤੇ ਫਤਿਹ ਹੋਰਾਂ ਦਾ ਪੇਪਰ ਕੱਲ੍ਹ ਹੈ ਨਹੀਂ, ਸੋ ਅੱਜ ਹਮ ਥੋੜ੍ਹਾ ਸਾ ਰਿਲੈਕਸ ਫੀਲ ਕਰ ਰਹੇ ਹਾਂ। ਫਤਿਹ ਦਾ ਸਿਰਫ ਇੱਕ ਪੇਪਰ ਰਹਿ ਗਿਆ, ਉਸ ਤੋਂ ਬਾਅਦ ਫਤਿਹ ਦੇ ਪੇਪਰ ਖਤਮ। ਅਤੇ ਦੇਖਦੇ ਹਾਂ ਕੀ ਪਲੈਨਿੰਗ ਬਣਦੀ ਹੈ, ਕਿਤੇ ਜਾਣਾ ਕਿ ਨਹੀਂ ਜਾਣਾ, ਕਿ ਇੱਥੇ ਹੀ ਰਹਿਣਾ ਆ। ਚਲੋ ਜੀ ਹੁਣ ਆਪਾਂ ਜਾਣਾ ਫਤਿਹ ਨਾਨੀ ਮੰਮਾ ਕੋਲ ਜਾਣਾ, ਜਾਣਾ ਸੱਚੀ। ਬਸ ਹੁਣ ਮੰਮਾ ਕਿੱਦਾਂ ਜਾਣਗੇ, ਤੁਹਾਡੀ ਐਡਮਿਸ਼ਨ ਸਟਾਰਟ ਹੋ ਜਾਣੀ ਆ। ਕੀ ਛੱਡੋ, ਐਡਮਿਸ਼ਨ ਛੱਡੋ ਹੈ। ਤੇ ਚਲੋ ਜੀ ਉਧਰੋਂ ਵੀ ਮੈਨੂੰ ਆਵਾਜ਼ ਆ ਗਈ, ਤੇ ਮੈਂ ਹੁਣ ਕਿਚਨ ਦੇ ਵਿੱਚ ਜਾਵਾਂ। ਤੇ ਚਲੋ ਜੀ ਹੁਣ ਓਕੇ, ਬਹੁਤ ਟਾਈਮ ਹੋ ਗਿਆ ਮੈਨੂੰ ਤੇਜ਼ ਤੇਜ਼ ਕਰਦੀ ਨੂੰ, ਮੈਨੂੰ ਬਾਏ ਬਾਏ ਕਰਦੀ ਨੂੰ, ਪਰ ਮੇਰਾ ਬਾਏ ਕਰਨ ਦਾ ਜੀਅ ਨਹੀਂ ਕਰ ਰਿਹਾ, ਬਟ ਬਾਏ ਕਰਨਾ ਪੈਣਾ ਆ। ਓਕੇ ਜੀ ਫਿਰ ਮਿਲਦੇ ਹਾਂ ਆਪਾਂ ਨਵੇਂ ਵਲੋਗ ਦੇ ਨਾਲ। ਫਤਿਹ ਕੰਟੀਨਿਊਸਲੀ ਮੈਨੂੰ ਦੇਖੀ ਜਾ ਰਿਹਾ ਕਿ ਕਦੋਂ ਮੰਮਾ ਫ੍ਰੀ ਹੋਣ, ਤੇ ਅਗਲੇ ਜਿਹੜਾ ਬੰਦਾ ਬੈਕ ਕੈਮਰਾ ਖੜਾ ਮੈਨੂੰ ਕਹਿੰਦਾ ਅਗਲੀ ਬ੍ਰੇਕ ਤੋਂ ਬਾਅਦ ਮਿਲਦੇ ਆ। ਚਲੋ ਮਿਲਦੇ ਫਿਰ ਤੁਹਾਨੂੰ ਅਗਲੀ ਬ੍ਰੇਕ ਤੋਂ ਬਾਅਦ। ਤਦ ਤੱਕ ਕਹਿ ਲਈਏ ਚੈਨਲ 'ਤੇ ਬਣੇ ਰਹੇ ਹਨ, ਚੈਨਲ ਕੋ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੇ। ਟਾਟਾ ਬਾਏ ਬਾਏ।